توجہ ہے. ملنگ میرے مولا دا ہے, علی دا ملنگ ہے نا, سن دے نے, اے علی دا ملنگ ہے, ملنگ مولا علی دا ہے. ملنگ شیعہ چ ہوں دے, ملنگ ماتمیاں چ ہوں دے, آو بسم اللہ. توجہ ہے, ملنگ ماتمی آزادار باقی بس بچ ملنگ نہیں, درویش ہو صوفی ہو درویش ہو ملنگ علید ہے. بولو ملنگ مولا, باقی بس بچ درویش صوفی ہے. ملنگ ڈردا نہیں, ملنگ دی پہچان کے, ملنگ نیڈر ہے, ملنگ دلیر ہے, ملنگ ڈردا نہیں, جھکدا نہیں, جڑا ڈر ونجے ملنگ نہیں. جڑا ڈر ونجے ملنگ نہیں. ملنگ اس گلیے چ ویندا ہے جس گلیے چ علم تھوڑے ہو. بسم اللہ, بڑی شادی جی گفتگو ہے. ملنگ اس گلیے چ جس گلیے چ علم تھوڑے ہو, جس گلیے چ مومن نہ ہو, جتنے نہ ذاکر ونجے نہ مولوی ونجے, ملنگ ویندا ہے. میرا پتر کی وینا بچڑا, جس گلیے چ ذاکر نہیں ویندے, اسا نہیں ویندے, پیر بپو شاہ زندگی ہو, ملنگ ویندا ہے, علی علی کرتا. ٹھیک ہے, ایک ملنگ گیا نا گلی چ, مشکوک گلی, مشکوک گلی جان دے ہو, مشکوک گلی, تو ملنگ گیا کالے کپڑے تے ہاتھ چ متا, گل چ کنٹھے تے قصیدے تے رباعیاں تے علی علی کریں دا, وڑ گلی چ گیا تے کبوہے تے گیا, صدا کیتی نظر اللہ نیاز حسین, علی دے نا تے خرائط دیو گھر آلے ہو, سخی علی دے نا تے خرائط دیو. نبی میرے براہمو, ملنگ علی دا نام چایا, جڑی ویڑے چ مائی بیٹھی آؤ تو پھکی گئی, او تو کبڑی گئی, او جا کیا وانی بے وانی ملنگ وانی اتھے نا ہی نہ چاہا, زندگی کری بھائی ساجے مائی کبڑی گئی وانی اتھے نا ہی نہ چاہا, تے اتھے نہ چویندا ہی نہیں, تے اتھے نہ کوئی سندا ہی نہیں. ملنگا کیا جے کوئی نہیں سندا تے رولا تائی تائی ہے, ملنگ تے کھلو گی جے ڈر, ملنگ دلیر, ملنگ کھلو ہو جا کے نام آئی اور تمہیں خرائط لائے کے ویسا, ملنگا اڑ گیا کاشا تا دے, ہو جا کے کاشا نہیں. ملنگا کیا نا تو 5 روپیے, مائی آخیا کیوں ہی نہیں, کوئی لپ آٹے دی, مائی آخیا کوئی نہیں, کوئی کپڑا تھگڑا, اس آخیا کوئی نہیں. ملنگ آخیا وا تو بیٹھی کہڑے نک نال آو رل کے پنی, سارے بولو یعنی ملنگ ڈردا نہیں. اچھا ظلم یہ ہے کہ سارے ممبر تے بھی لفظاں دے چڑاؤ نہیں, لوگوں لفظاں دے مانیاں دا پتہ نہیں, آ کے جو بول دین بولی جاندے, ملنگ جی ملنگ ان پڑھ ہوندا ہے, ملنگ جاہل ہوندا ہے. لا حول ولا قوت, شاباش. تے میں تے پھڑا لگ کے رہا, 50 سال ہو گئے لفظاں دے چناؤ کیتے, لفظاں دی تائیں تائیں گیاں, اج تک ملنگ کہنے سمجھ آیا ہی نہیں, ملنگ دا لوگوں نو پتہ لگا ہی نہیں. اے قرآن ہے میرے سر تے, مینوں اس قرآن دی قسم, اوے ملنگ تے اعتراض کرن والے آ, میں تینوں اس ملنگ بھی کھاواں جنہ زمین تے بہ کے جنت ویچی. بولو
ಬಿಸ್ಮಿಲ್ಲಾ ಬಿಸ್ಮಿಲ್ಲಾ ಬಾ ಕ್ಯಾ ಬಾತ್ ಹೈ ಮಲಾಕೆ ಚಲನಾ ತುಮೇ ಚೀ ಕ್ಯೂ ಮೇರೆ ಅಗಲೇ ಬಚಡೆ ਕਿਹੜੇ ਸੋਹਣੇ ਜਵਾਨ ਬੈਠੇ ਹੋ ਜੰਨਤ ਵਿੱਕੀ ਹੈ ਨਾ ਤੇ ਵਿੱਚ ਹੀ ਕਹੇ ਮਲੰਗ ਮਲੰਗ ਕਿਹੜਾ ਹੈ ਜਨਾਬੇ ਪਹਿਲੋ ਨੇ ਤਾਰਾ ਜੰਨਤ ਵਿੱਚ ਹੀ ਸੂ ਪਰ ਵਿੱਚ ਇੱਕੋ ਘਾਰੇ ਸੂ ਸਾਰੀ ਜੰਨਤ ਨਹੀਂ ਇੱਕ ਘਰ ਲੋੜ ਆਈ ਮਲੰਗ ਵੇਚ ਕੇ ਆਪਣੀ ਲੋੜ ਪੂਰੀ ਕਰ ਇਹੋ ਜਿਹਾ ਮਲੰਗ ਵੀ ਖਾ ਨਾ ਜੇ ਜੰਨਤ ਵਿੱਚ ਕੀ ਆਪਣੀ ਲੋੜ ਬਿਟਾਈ ਹੋਵੇ ਜਨਾਬ ਪਹਿਲੋ ਮੈਂ ਸਦਕੇ ਬੰਨ ਆਪਣੇ ਦੌਰ ਦਾ ਮੁਜਤਹਿਦ ਬੜਾ ਦਾਨਾ ਦਾਨਾਈ ਦੁਨੀਆਂ ਚ ਮਸ਼ਹੂਰ ਬਹਿਲੋਲੇ ਦਾਨਾ ਮੌਲਾ ਐਸੇ ਫੈਸਲੇ ਕੀਤੇ ਜਾਂ ਨਬੀ ਕਰੇ ਜਾਂ ਇਮਾਮ ਕਰੇ ਦੁਨੀਆਂ ਉਸ ਮਕਾਮ ਤੇ ਪਹੁੰਚ ਸਕਦੀ ਨਹੀਂ ਜਿਹੜੇ ਫੈਸਲੇ ਸਰਕਾਰ ਬਹਿਲੋਲ ਕੀਤੇ ਨੇ ਤਵੱਜੋ ਹੈ ਇਹ ਪਿੱਛੇ ਡੇਰੇ ਗਾਜ਼ੀ ਖਾਨ ਮਾਣਾ ਹਮਦਾਨੀ ਬਹੁਤ ਬੜਾ ਜਲਸਾ ਹੁੰਦਾ 3 ਦਿਨ ਦਾ ਇਹ ਮਜਲਸ ਆਉਂਦੀ ਹੈ ਉਹ ਮੂੰਹ 'ਚ ਨਿਕਲ ਗਿਆ ਜਲਸਾ 3 ਦਿਨ ਦੀ ਬਹੁਤ ਬੜੀ ਮਖਸੂਸੀ ਆਉਂਦੀ ਹੈ 13, 14, 15 ਸਤੰਬਰ ਮੇਰੇ ਤੋਂ ਪਹਿਲੇ ਹਾਫਿਜ਼ ਹਸਨੈਨ ਅਲੀਪੁਰ ਪੀਰ ਗੁਲਾਬ ਸ਼ਾਹ ਦਾ ਇਹ ਮੁਹੰਮਦ ਯਾਰ ਸ਼ਾਹ ਸਾਹਿਬ ਦਾ ਬੇਟਾ ਉਹਨੇ ਇੱਕ ਵਾਕਿਆ ਸੁਣਾਇਆ ਹੈ ਸਰਕਾਰ ਦੇ ਬਹਿਲੋਲ ਦਾ ਇੱਕ ਫੈਸਲਾ ਸੁਣਾਇਆ ਨੇ ਮੈਨੂੰ ਤਾਂ ਬੜਾ ਮਜ਼ਾ ਆਇਆ ਆਖੋ ਤੇ ਸੁਣਾਵਾਂ ਉਸ ਤੋਂ ਬਾਅਦ ਕਸੀ ਦਾ ਤਵੱਜੋ ਹੈ ਬੋਲੋ ਯਾਰ ਸੁਣਾਈ ਲੁਤਫ ਲੈਣਾ ਗੱਲ ਦਾ ਬਾਈ ਸਾਜੇ ਉਹਨਾਂ ਫਰਮਾਇਆ ਇੱਕ ਤਾਜਰ ਜਿਹਦਾ ਸਿਲਸਿਲਾ ਤਜਾਰਤ ਜਿਹਦਾ ਕਾਰੋਬਾਰ ਆ ਤਜਾਰਤ ਇੱਕ ਤਾਜਰ ਬਾਜ਼ਾਰ 'ਚ ਆਇਆ ਬਗਦਾਦ 'ਚ ਇੱਕ ਦੁਕਾਨਦਾਰ ਦੇਖੋ ਸਲਾਮ ਕੀਤਾ ਵਾਲੇਕੁਮ ਸਲਾਮ ਕਿਵੇਂ ਆਇਆ ਉਸ ਆਖਿਆ ਤੂੰ ਮੇਰਾ ਵਾਕਿਫ ਹੈ ਅਤੇ ਮੈਂ ਕਿਹਾ ਬਈ ਇਹਨਾਂ ਤਜਾਰਤ 'ਤੇ ਮੈਂ ਕੁਛ ਅਮਾਨਤ ਰੱਖਣਾ ਚਾਹੁੰਦਾ ਇਹ ਤਾਂ ਰੱਖਦਾ ਹੈ ਲੁਤਫ ਲੈਣਾ ਗੱਲ ਜੇ ਗੱਲ ਸਮਝਣਾ ਸੀ ਤਾਂ ਲੁਤਫ ਨਾ ਸੀ ਕੁਝ ਅਸ਼ਰਫੀਆਂ ਅਸ਼ਰਫੀਆਂ ਸੋਨੇ ਚਾਂਦੀ ਦੀਆਂ ਆਉਂਦੀਆਂ ਇਹ ਰੱਖ ਲੈ ਅਤੇ ਵੱਧ ਮੈਂ ਬਲਸਾਂ 'ਤੇ ਲੈ ਲੈ ਸਾਂ ਅੱਗੋਂ ਦੁਕਾਨਦਾਰ ਬੜਾ ਸਲਾਖ 'ਤੇ ਸੀ ਹਨਾ ਉਸ ਆਖਿਆ ਨਾ ਭਾਈ ਆ ਇਹ ਦੁਕਾਨ ਹੈ ਉਹ ਵਰਤਮਾਨ ਪਈ ਹੈ ਜੇ ਰੱਖਣੀ ਹੈ ਤਾਂ ਮੰਨ ਕੇ ਰੱਖ ਜਾ ਨਾ ਮੈਂ ਹੱਥ ਲੈਂਦਾ ਨਾ ਮੈਂ ਗਿਣਦਾ ਨਾ ਮੈਂ ਵੇਚਦਾ ਆਪ ਰੱਖ ਅਤੇ ਆ ਕੇ ਚਾਹ ਲੈ ਗੱਲ ਦੀ ਸਮਝ ਆਉਂਦੀ ਪਈ ਇਹ ਦੁਕਾਨਦਾਰ ਪਿਆ ਦਾ ਤਾਜਰ ਨੂੰ ਰੱਖ ਹੀ ਆਪ ਅਤੇ ਜੇ ਹੱਟੇ ਚਾਹ ਲੈ ਮੈਂ ਵੇਚਦਾ ਹੀ ਨਹੀਂ ਗਿਣਦਾ ਹੀ ਨਹੀਂ ਅਤੇ ਹੱਥ ਹੀ ਨਹੀਂ ਲੈਂਦਾ ਬੜੇ ਸਿਆਣੇ ਬੰਦੇ ਬੈਠੇ ਹੋ ਤਾਜਰ ਕੀ ਆ ਵਰਤਮਾਨ ਦਾ ਢੱਕਣਾ ਚਾਹਿਆ ਵਿੱਚ ਅਸ਼ਰਫੀਆਂ ਸੱਟੀਆਂ ਉੱਤੋਂ ਢੱਕਣਾ ਦਿੱਤਾ ਬਲ ਪਿਆ ਦੁਕਾਨਦਾਰ ਪੁੱਛਿਆ ਅਮਾਨਤ ਰੱਖ ਛੋੜੀਏ ਉਸ ਆਖਿਆ ਰੱਖ ਛੋੜੀਏ ਉਸ ਆਖਿਆ ਆਪ ਆ ਕੇ ਚਾਹੁੰਦੀ ਹੈ ਤਾਜਰ ਟੁਰ ਗਈ 3 ਮਹੀਨੇ ਬਾਅਦ ਵਲਿਆ 3 ਮਹੀਨੇ ਬਾਅਦ ਦੁਕਾਨ ਕੋਲ ਸਲਾਮ ਅਲੈਕੁਮ ਵਾਲੇਕੁਮ ਸਲਾਮ ਉਹ ਭਾਈ ਮੇਰੀ ਅਮਾਨਤ ਉਸ ਆਖਿਆ ਆਪ ਰੱਖ ਗਿਆ ਮੰਨ ਕੇ ਚਾਹ ਲੈ ਤਾਜਰ ਕੀ ਆ ਮਰਤਬਾਨ ਉਥਾਈ ਪਈ ਆ ਉਸ ਚੱਕਣਾ ਚਾਹਿਆ ਵਿੱਚ ਹੱਥ ਪਾਵੇ ਅਸ਼ਰਫੀਆ ਨਹੀਂ ਵਿੱਚ ਮਾਖੀ ਚੁੱਪ ਕਰ ਗਏ ਵਿੱਚ ਅਸ਼ਰਫੀਆਂ ਕੋਈ ਨਾ ਵਿੱਚ ਮਾਖੀ ਉਸ ਦਾ ਪੇਟ ਸੱਟਿਆ ਉਹ ਦੁਕਾਨਦਾਰ ਇਹ ਕਿ ਮੈਂ ਅਸ਼ਰਫੀਆਂ ਰੱਖੀ ਤੇ ਵਿੱਚ ਮਾਖੀ ਏ ਉਸ ਆ ਕੇ ਮੇਰੇ ਨਾਲ ਜੋ ਲੜਨਾ ਮੈਂ ਕੋਈ ਡਿੱਠਾ ਨਾ ਮੈਂ ਵੇਖ ਨਾ ਮੈਂ ਗਿਣੀ ਨਾ ਮੈਨੂੰ ਪਤਾ ਤੈਨੂੰ ਮੈਂ ਆਖਿਆ ਉਸ ਵੇਲੇ ਰਾਖੀ ਆ ਤੇ ਚਾਈ ਆ ਮੈਨੂੰ ਕੀ ਆ ਪਤਾ ਤੂੰ ਅਸ਼ਰਫੀਆਂ ਰੱਖੀਆਂ ਜਾਂ ਵਿੱਚ ਮਾਖੀ ਰੱਖ ਗਈਆਂ ਜਿਹੜੀ ਸ਼ਾਇਦ ਰੱਖੀ ਹੈ ਚਾਹ ਉਹ ਕਸਬਾ ਕੁਰਾਨ ਚਾਹੇ ਤੇ ਪਿੱਟੇ ਦੁਕਾਨਦਾਰ ਆ ਕੇ ਮੈਂ ਡਿੱਠਾ ਹੀ ਨਹੀਂ ਉਹ ਤਾਂ ਰੋਲਣਾ ਪਏਗੀ ਤੇ ਗੱਲ ਵੱਧ ਗਈ ਗੱਲ ਚੱਲਦੀ ਚੱਲਦੀ ਕਾਦੀ ਸਾਹਿਬ ਕੋਲ ਪਿੜ ਗਈ ਤੇ ਬਗਦਾਦ ਦਾ ਕਾਜ਼ੀ ਮਸ਼ਹੂਰ ਆ ਬਗਦਾਦ ਵਾਲਾ ਕਾਜ਼ੀ ਇੱਕ ਪਾਸੇ ਦੁਕਾਨਦਾਰ ਖਲੋਤਾ ਹੈ ਇੱਕ ਪਾਸੇ ਤਾਜਰ ਖਲੋਤਾ ਹੈ ਤਾਜਰ ਪਿੱਟੇ ਕਾਦੀ ਸਾਹਿਬ ਮੈਂ ਅਸ਼ਰਫੀਆਂ ਰੱਖੀਆਂ 3 ਮਹੀਨੇ ਬਾਅਦ ਆਇਆ
ਤੇ ਵਿੱਚ ਮੈਂ ਕੀ ਹੈ ਦੁਕਾਨਦਾਰ ਆ ਕੇ ਜਿਸ ਕੋਲ ਪੁੱਛ ਲਓ ਇਹਨੂੰ ਮੈਂ ਆਖਿਆ ਨਾ ਮੈਂ ਵੇਧਦਾ ਨਾ ਮੈਂ ਹੱਥ ਲੈਂਦਾ ਨਾ ਮੈਂ ਗਿਣਦਾ ਰੱਖੀਆਂ ਹੀ ਇਸ ਆਪ ਚਾਹਿਆ ਹੀ ਇਸ ਆਪ ਹੈ ਹੁਣ ਮੈਨੂੰ ਕੀ ਆ ਪਤਾ ਇਸ ਅਸ਼ਰਫੀਆਂ ਰੱਖੀਆਂ ਜਾਂ ਵਿੱਚ ਮਾਖੀ ਰੱਖਿਆ ਸੂ ਉਹ ਕਸਮਾਂ ਚਾਹਿਆ ਮੈਂ ਅਸ਼ਰਫੀਆਂ ਰੱਖੀਆਂ ਨੇ ਇਹ ਆਖਿਆ ਜੀ ਮੈਨੂੰ ਪਤਾ ਕੋਈ ਨਹੀਂ ਜਿਹੜੇ ਗੱਲ ਨਾ ਮੁੱਕੀ ਅਖੀਰ ਦੁਕਾਨਦਾਰ ਬੋਲਿਆ ਕਾਦੀ ਸਾਹਿਬ ਮੈਂ ਕੀ ਕਰ ਮੈਂ ਤੈਨੂੰ ਆਖਿਆ ਇਹ ਅਦਾ ਅਸ਼ਰਫੀਆਂ ਮੈਂ ਨਾ ਮਾਖੀ ਨਾ ਮੈਂ ਮਾਖੀ ਦਿੱਠਾ ਨਾ ਮੈਂ ਅਸ਼ਰਫੀਆਂ ਦਿੱਠੀਆਂ ਇਸ ਬਾਵੇਂ ਅਸ਼ਰਫੀਆਂ ਰੱਖੀਆਂ ਉਸ ਅੱਲਾ ਕਾਦੇ ਰੇ ਗੱਲ ਦੀ ਸਮਝ ਆਉਂਦੀ ਪਈ ਨੇ ਅੱਲਾ ਕਾਦੇ ਰੇ ਦੁਕਾਨਦਾਰ ਦੀ ਚਲਾਕੀ ਆ ਬਈ ਜੇ ਆਦਾ ਅੱਲਾ ਕਾਦੇ ਰੇ ਨਹੀਂ ਤੇ ਕਾਜ਼ੀ ਸਿਰ ਲੈਂਦਾ ਸੂ ਜੇ ਅੱਲਾ ਨੂੰ ਕਾਦੇ ਰੇ ਮੰਨਦਾ ਤਾਂ ਵੱਧ ਪੈਸੇ ਗਏ ਹੋਏ ਹੋਏ ਅੱਲਾ ਕਾਦੇ ਰੇ ਅਸਲ ਫਿਰ ਤੂੰ ਆਖੀ ਅੱਲਾ ਕੀ ਨਹੀਂ ਕਰ ਸਕਦਾ ਹੈ ਕਰ ਸਕਦਾ ਹੈ ਨਾ ਇਹ ਚੱਕਰ ਦਿੱਤਾ ਦੁਕਾਨਦਾਰ ਵੀ ਅੱਲਾ ਕਾਦੇ ਰੇ ਜੀ ਹੁਣ ਜੇ ਤਾਜੇ ਰਾਧਾ ਜੀ ਨਹੀਂ ਮੈਂ ਤਾਂ ਸ਼ਰਫੀਆਂ ਰੱਖੀਆਂ ਤੇ ਕਾਦੀ ਸਿਰ ਲੈਂਦਾ ਸੂ ਅਖੀਰ ਇਹਨੂੰ ਮੰਨਣਾ ਪਿਆ ਅੱਲਾ ਕਾਦੇ ਰੇ ਉਹ ਤਾਂ ਪੀਰ ਪੈਸੇ ਪਚ ਗਏ ਤੇ ਪੱਠੇ ਹੋਇਆ ਤੇ ਕਾਬੜੇ ਹੋਇਆ ਬਾਜ਼ਾਰਾਂ ਚੋਂ ਨਿਕਲਦਾ ਤੇ ਗਲੀਆਂ ਚੋਂ ਮੋੜ ਮੁੜਦਾ ਤੇ ਕਾਬੜੇ ਹੋਇਆ ਤੇ ਭੂਖੇ ਹੋਇਆ ਬਸ ਗੱਲੀ ਦਾ ਮੋੜ ਫਲੇ ਹੈ ਅੱਗੋ ਜਨਾਬੇ ਬਹਿਲੋ ਲੁਤਫ ਲੈਣਾ ਗੱਲ ਜਨਾਬੇ ਬਹਿਲੋ ਸਰਕਾਰ ਫਰਮਾਇਆ ਕਿਉਂ ਪੱਠਿਆ ਵਧਾ ਹੈ ਕਿਉਂ ਵਧਾ ਲੜਨਾ ਹੈ ਉਹਦਾ ਕਿਹਾ ਚੁੱਪ ਸ਼ੋਹਰ ਹੀ ਬੇਈਮਾਨਾਂ ਦਾ ਬੰਦੇ ਬੇਈਮਾਨ ਦੁਕਾਨਦਾਰ ਹੀ ਬੇਈਮਾਨ ਸਰਕਾਰ ਫਰਮਾਇਆ ਕਿਉਂ ਉਹਦਾ ਕਿਹਾ ਲੁੱਟਿਆ ਵਧਾ ਸਰਕਾਰ ਫਰਮਾ ਜੇ ਲੁੱਟਿਆ ਵਧਾ ਤੇ ਦੱਸ ਸਰਕਾਰ ਫਰਮਾ ਜੇ ਦੱਸਾਂ ਸਹੀ ਇਹ ਤਾਜੇ ਰਾਤ ਜੇ ਦੱਸਾਂ ਸਹੀ ਤੇ ਤੂੰ ਕਰ ਸਕੇ ਕਰਕੇ ਸਕਦਾ ਹੈ ਸਰਕਾਰ ਫਰਮਾਇਆ ਮੈਂ ਆਇਆ ਇਸੇ ਵਾਸਤੇ ਹਾਂ ਤੂੰ ਦੱਸ ਮੈਂ ਤੈਨੂੰ ਉਧਾਰ ਉਗਾੜ ਦੇਵਾਂ ਤਾਂ ਬੱਚੋ ਉਸ ਆਖਿਆ ਉਗਾੜ ਦੇ ਸੀ ਸਾਈ ਫਰਮਾਇਆ ਬਿਲਕੁਲ ਸਰਕਾਰ ਫਰਮਾਇਆ ਘਰ ਚਲਾ ਜਾ ਦਾਦਿਆਂ ਬਾਅਦ ਆ ਕੇ ਬਈ ਤੂੰ ਪੈਸੇ ਲੈ ਲੈ ਉਦੋਂ ਮੈਨੂੰ ਠਾਈ ਮਹੀਨੇ ਠਾਈ ਮਹੀਨੇ ਤੈਨੂੰ ਮੈਂ ਦੇ ਸਾਂ ਦਾਦਿਆਂ ਬਾਅਦ ਮੈਂ ਤੂੰ ਪੈਸੇ ਲੈ ਮੈਂ ਫੇਰਾਂ ਵਾ ਪੁੱਤਰ ਜੀ ਵੀ ਦੇ ਤਾਜਰ ਘਰ ਵਗ ਗਈ ਆ ਸਰਕਾਰ ਬਹਲੋਲ ਉਸੇ ਦੁਕਾਨ ਤੇ ਆ ਗਏ ਸਲਾਮ ਅਲੈਕੁਮ ਵਾਲੇਕੁਮ ਸਲਾਮ ਸਰਕਾਰ ਬਹਿ ਗਏ ਵਾਹ ਭਾਈ ਵਾਹ ਬੜੀ ਸੋਹਣੀ ਦੁਕਾਨ ਤੇ ਵੱਡੀ ਦੁਕਾਨ ਤੇ ਢੇਰ ਸਾਰੀ ਵੱਡੀ ਪਈ ਹੈ ਤੇ ਤੇਰੇ ਜੇ ਇੱਥੇ ਦੁਕਾਨ ਬਾਜ਼ਾਰ 'ਚ ਇਹ ਹੀ ਕਾਈ ਨਾ ਬਸ ਸਰਕਾਰ ਗੱਲਾਂ ਕੀਤੀਆਂ ਇੱਕ ਦੇ ਹੀ ਹੈ ਦੋਵੇਂ ਦੇ ਹੀ ਹੈ ਤ੍ਰੀਏ ਦੇ ਜਨਾਬੀ ਬਹਿਲੋਲ ਤੇ ਫਿਰ ਦਾਣਾ ਤੇ ਫਿਰ ਸੋਹਣੀ ਗੁਫ਼ਤਗੂ ਦੁਕਾਨਦਾਰ ਲਗਾਇਆ ਹੇਠਾਂ ਉਹਦਾ ਕਿਹਾ ਸਰਕਾਰ ਕਿਆ ਬਾਤ ਹੈ ਮਿਹਰਬਾਨੀ ਕਰੋ ਨਾ ਮੇਰੇ ਦੋ ਬੱਚੇ ਨੇ ਇਹਨਾਂ ਨੂੰ ਪੜ੍ਹਾਇਆ ਕਰੋ ਤਾਂ ਕਿ ਤੂੰ ਆ ਜਾਏ ਆਲੇ ਬਣੇ ਤੇ ਦਾਣਾ ਬਣੇ ਇਹਨਾਂ ਨੂੰ ਪੜ੍ਹਾਇਆ ਕਰੋ ਸਰਕਾਰ ਫਰਮਾਇਆ ਮੈਂ ਤਾਂ ਆਇਆ ਹੀ ਸੀ ਵਾਸਤੇ ਤਵੱਜੋ ਹੈ ਉਸ ਬੱਚੇ ਖੱਲੇ ਇੱਕ ਦੇ ਸਰਕਾਰ ਪੜ੍ਹਾਏ ਦੂਏ ਦੇ ਸਰਕਾਰ ਪੜ੍ਹਾਏ ਤ੍ਰੀਏ ਦੇ ਹੀ ਬੱਚੇ ਆਏ ਘਰ ਹਟ ਗਏ ਚੜਿਆ ਚੌਥਾ ਦੇ ਬੱਚੇ ਆਏ ਤੇ ਘਰ ਨਾ ਗਏ ਸਾਰਾ ਦੇ ਬਾਲ ਘਰ ਨਾ ਗਏ ਨਿਮਾਸ਼ਾਂ ਹੋਈਆਂ ਜੇ ਦੁਕਾਨਦਾਰ ਘਰ ਵੰਨੇ ਤੇ ਔਰਤ ਰੋਵੇ ਬੈਠੀ ਔਰ ਕਿਉਂ ਰੋਂਦੀ ਬਾਲ ਨਹੀਂ ਆਏ ਉਸ ਅੱਗੇ ਤੇ ਆ ਬਹਿੰਦੇ ਉਸ ਅੱਗੇ ਅੱਗੇ ਤਾਂ ਟਾਈਮ ਨਾਲ ਆ ਬਹਿੰਦੇ ਆ ਉਹਨਾਂ ਘੰਟਾ ਡੇਢ ਹੋਰ ਦਿੱਤਾ ਬੱਚੇ ਤਾਂ ਨਾ ਆਏ ਅਖੀਰ ਉਹ ਦੁਕਾਨਦਾਰ ਭੱਜ ਪਿਆ ਤਵੱਜੋ ਜਨਾਬੇ ਬਾਲੋ ਦੇ ਬੂਹੇ ਤੇ ਆਇਆ ਦਰਵਾਜ਼ਾ ਬੰਦ ਕੁੰਡਾ ਖੜਕਾਇਆ ਸਰਕਾਰ ਫਰਮਾਇਆ ਜਿਹੜੇ ਹੀ ਅੰਦਰ ਲੱਗ ਅੰਦਰ ਜੋ ਵੜੇ ਤੇ ਸਰਕਾਰ ਨੂੰ ਸਲਾਮ ਕੀਤਾ ਤੇ ਕਿਹ ਦਿੱਤਾ ਜੋ ਸਰਕਾਰ ਹੈ ਬਹਿਲੋ ਦੋ ਚੂਚੇ ਫੱਤੀ ਬੈਠੇ ਇਹ ਕੁੱਕੜ ਦੇ ਬੱਚੇ ਸਮਝ ਆਉਂਦੀ ਪਈ ਨੇ ਦੋ ਚੂਚੇ ਸਾਈ ਸਲਾਮ ਵਾਲਕੁਮ ਉਹ ਸਾਈ ਮੇਰੇ ਬੱਚੇ ਅੱਜ ਘਰ ਨਹੀਂ ਗਏ ਅੱਗੇ ਤਤਲਾਏ ਦੇ ਅੰਦਰ ਹੈ ਫੜੀਂਦੇ ਰਹੇ ਤੇ ਘਰ ਹਟਦੇ ਰਹੇ ਅੱਜ ਚੌਥਾ ਦੇ ਮੇਰੇ ਬੱਚੇ ਨਹੀਂ ਆਏ ਮੇਰੇ ਬੱਚੇ ਕੀ ਦੇਣ ਸਰਕਾਰ ਇਹ ਮਾਲੋ ਫਰਮਾਇਆ ਪਰੇਸ਼ਾਨ ਨਾ ਹੋ ਤੇਰੇ ਇਹ ਬੱਚੇ ਬੰਦੇ ਹੈਰਾਨ ਹੋ ਗਏ ਤੇ ਅੱਕੇ ਬੱਕੇ ਹੋਏ ਬੈਠੇ ਇਹ ਕਿਵੇਂ ਹੋ ਸਕਦਾ ਹੈ ਗੱਲੇ ਬੰਦੇ ਦੇ ਬੱਚੇ ਆਸੂ
ਤੇ ਬੜਾ ਕੁੱਕੜ ਦੇ ਬੱਚੇ ਗਏ। ਸਰਕਾਰ ਫਰਮਾਇਆ ਇਹ ਤੇਰੇ ਬੱਚੇ। ਉਸ ਆਖਿਆ ਬਾਦਸ਼ਾਹ ਮੇਰੇ ਬੰਦੇ ਦੇ ਬੱਚੇ, ਇਹ ਕੁੱਕੜ ਦੇ ਬੱਚੇ। ਸਰਕਾਰ ਫਰਮਾਇਆ ਇਹ ਹੈ। ਗੱਲ ਪਟੀ ਪਈ, ਗੱਲ ਵੱਧਦੀ ਤੇ ਗੱਲ ਪਟੀਂਦੀ ਤੇ ਚਲਦੀ ਚਲਦੀ ਮੁਰਸ਼ਿਦ ਕਾਜ਼ੀ ਕੋਲ ਪੜ ਗਈ। ਕਾਜ਼ੀ ਬੈਠਾ ਜਨਾਬੇ ਬਾਲੋ ਇੱਕ ਪਾਸੇ, ਦੁਕਾਨਦਾਰ ਦੂਏ ਪਾਸੇ। ਉਸ ਪਿੱਟਿਆ, ਕਾਦੀ ਸਾਹਿਬ ਭਲਾ ਕੋਈ ਇਨਸਾਫ ਹੈ? ਤ੍ਰੈ ਦੇ ਬੱਚੇ ਮੇਰੇ ਹੱਟਦੇ ਰਹੇ, ਇਹ ਪੜ੍ਹਾਈਂਦੇ ਰਹੇ, ਚੌਥੇ ਦੇ ਬੱਚੇ ਲੈਣ ਗਈਆਂ ਤਾਂ ਮੈਨੂੰ ਵਾਅਦਾ ਇਹ ਤੇਰੇ ਬੱਚੇ ਸਾਈ। ਇਹ ਕੁੱਕੜ ਦੇ ਬੱਚੇ ਮੇਰੇ ਬੰਦੇ ਦੇ ਬੱਚੇ, ਇਹ ਕੁੱਕੜ ਦੇ ਬੱਚੇ ਮੇਰੇ ਬੰਦੇ ਦੇ ਬੱਚੇ। ਕਾਜ਼ੀ ਰਿੱਟਾ ਬਹਲੋਲ ਦੇ ਪਾਸੇ, ਕਿਉਂ ਬਹਲੋਲ, ਇਹ ਕੀ ਵਾਕਿਆ ਹੈ? ਸਰਕਾਰ ਮੁਸਕਰਾ ਕੇ ਫਰਮਾਇਆ, ਕਾਜ਼ੀ ਸਾਹਿਬ ਅੱਲਾ ਕਾ ਦੇ ਰਹੇ। ਕਾਜ਼ੀ ਦਾ ਦਿਮਾਗ ਅੱਪੜ ਗਿਆ, ਉਹ ਅੱਲਾ ਕਾ ਦੇ ਰਹੇ। ਉਹ ਪਿਛਲੇ ਹਾਂ, ਉਹ ਫੈਸਲਾ ਯਾਦ ਆਇਆ। ਕਾਜ਼ੀ ਦਿੱਤਾ ਦੁਕਾਨਦਾਰ ਦੇ ਰੋਜ਼ਾ, ਕਿਉਂ ਦੁਕਾਨਦਾਰ? ਅੱਲਾ ਕਾ ਦੇ ਰਹੇ, ਜੇ ਅਸ਼ਰਫੀਆਂ ਮਾਖੀ ਹੋ ਸਕਦੀਆਂ ਤੇ ਬੰਦੇ ਦੇ ਬੱਚੇ ਚੂਚੇ ਹੋ ਸਕਦੇ, ਜੇ ਪੋਤਰ ਲੈਣੇ ਨਹੀਂ ਤਾਂ ਅਸ਼ਰਫੀਆਂ ਵਾਪਸ ਕਰ। ਮਲੰਗ ਹਰ ਜਗ੍ਹਾ ਪੇ ਅਲੀ ਅਲੀ ਕਰਨਾ, ਮਲੰਗ ਕੀ ਜ਼ਿੰਦਗਾਨੀ ਹੈ। ਜੀਵੋ ਪਏ ਸੁਭਾਨ ਅੱਲਾਹ। ਤਵੱਜੋ ਹੈ, ਇਹ ਬੁੱਢੜਾ ਬੰਦਾ ਹੁਣ ਚਿੱਠੀ ਦਾੜੀ ਹੋ ਗਈ, ਅਗਲੇ ਜ਼ੋਰ ਪਤਾ ਨਹੀਂ ਹੈ ਨਹੀਂ ਜਾਂ ਨਹੀਂ। ਅੱਜ ਫਿਰ ਨਿਆ ਮਿੰਬਰ 'ਤੇ ਜੇ ਮੌਲਾ ਕਰਮ ਕੀਤਾ ਹੈ ਤੇ ਕੁਝ ਮੌਲਾ ਜ਼ੋਰ ਚ ਦਿੱਤਾ ਤੇ ਕਰਮ ਹੋ ਸੀ। ਹਰ ਜਗ੍ਹਾ ਹਰ ਸ਼ਾਇਦ ਦਾ ਮੌਸਮ, ਗਰਮੀਆਂ ਦਾ ਮੌਸਮ, ਸਰਦੀਆਂ ਦਾ ਮੌਸਮ, ਬਹਾਰ ਖਿਜ਼ਾਂ ਦਾ ਮੌਸਮ, ਫਰੂਟਾਂ ਦਾ ਮੌਸਮ, ਬੋਲੋ ਮੀਆਂ ਹੁਣ ਅੰਬ ਲੈ ਪਏ, ਮੀਆਂ ਹੁਣ ਕਿੰਨੂ ਲੈ ਪਏ, ਅੱਜ ਕੱਲ੍ਹ ਹੀ ਮੌਸਮ ਹੈ ਹਾਜ਼ੀਆਂ ਦਾ। ਘਬੜੀ ਗਏ, ਮੌਸਮ ਹੈ ਹਾਜ਼ੀਆਂ ਦਾ। ਵੇਖੋ ਨਾ ਸਾਊਦੀ ਹਕੂਮਤ ਕਿਹੜੇ ਇੰਤਜ਼ਾਮ ਕੀਤੇ, ਹਜ਼ਾਰ ਬੰਦਾ ਮਰ ਗਿਆ ਲਤੜੀ ਕੇ, ਬੰਦੇ ਕਿਤਨੇ? ਟੀ ਵੀ ਰਿਪੋਰਟ ਹੈ 30 ਲੱਖ, 30 ਲੱਖ ਹਾਜੀ ਲਤੜੀ ਕੇ ਮਰ ਗਏ। ਮੈਂ ਨਾ ਉਹ ਦੁਨੀਆ ਵਾਲੇ ਆਓ 10 ਮੁਹੱਰਮ ਨੂੰ ਵਿਖਿਆ ਹੈ, ਪਿਛਲੇ ਸਾਲ 5 ਕਰੋੜ ਬੰਦਾ ਤੇ ਕਹਿ ਨੂੰ ਜਰੀਟ ਨਹੀਂ ਆਏ। ਕਰਬਲਾ 5 ਕਰੋੜ ਤੇ ਕਹਿ ਨੂੰ ਜਰੀਟ ਨਹੀਂ ਆਈ, ਇੱਧੇ 30 ਲੱਖ ਤੇ ਲਤੜੀ ਕੇ ਮਰ ਗਏ। ਕਿਉਂ ਵਹਿੰਦੇ ਆਈ ਹਾਰ? ਬੋਲੋ ਆਦੇ ਆਈ ਹਾਰ, ਗੱਲ ਚ ਹਾਰ ਹਮੇਸ਼ਾ ਹਾਰ। ਜਿਹੜੇ ਬੰਦੇ ਸਹੁੰ ਚਾਈ ਬੈਠੇ, ਮੈਂ ਗਲਤ ਹਾਂ? ਹੈ ਕਦੀ ਸੋਚਿਆ ਕਿ ਵਹਿੰਦੇ ਤਾਂ ਅੱਲਾ ਦੇ ਖਾ ਰਹੇ, ਤਿਉਹਾਰ ਹੀ ਹਾਰ
یہ ہار کیوں میں سنائی جا جتے بیٹھے ہو ہر دفعہ کرتا حج کر سونا پہ سن دے ہو. اچھا اے فتویں دے ٹرک بھری ودے میں اشیا رون دے تے پٹین دے ہن ہاتھی ساڈا سی نہیں ساڈا اے پیڑ تینوں ہوندی چھوٹا جیا ذاکرا بڑیاں گلاں مینوں واندیاں نہیں کدی پینے بڑیاں گلاں کریں دے اساں منگتے حسین دے سڑو نا تساں ہوندا ہے فیصلہ تساں فیصلہ کی کرنا ہے تساں دعا دے ونی ہوندی ہے 50 سال پڑھ لی ہے کوئی نویں ذاکری میرے کول ہے نہیں لیکن ہاتھ بن کے آنا شیر سن لویا ہے انہاں دا قرآن ہو رہے شیعاں دا انہاں دا کلمہ ہو رہے شیعاں دا انہاں دی بانگ ہو رہے انہاں دی نماز ہو رہے انہاں دے چ حافظ کوئی نہیں شیعاں چ حافظ کوئی نہیں میں نہ بھاؤ سادے حافظ ہیں نہ انے گھٹے انے جان دے ہو انے چار انے گئے کہیں ختم تے کبڑی بھی آئے نا بھائی چار انے ختم تے گئے انے ایک ہوندا اکھیں دا انا ایک ہوندا بالکل انا چار انے گئے ختم تے تے انا بابے ایڈی وڈی پاتر اپرات حلوے دی بھر کے دیسی گھیو والے حلوا تے وچ میوے تے خشموئی پیاں میں تے انیا تے چواں چنڈا تے بہ کے تے وچ پرات بندے کھاندے کوئی دو انگلی نال کوئی چمچیاں نال انہاں ہتھاں نال کھاتا انہاں کھاونا شروع کیتا گلا نہیں تو ہوئی نا بابا ایک سجا کھا اکھی والا کولو ٹپے اس نے ہو جا کے واہ بھائی واہ انے تا موجا کر گئے او جا کے کوئی وے دے پئے اسے رل وی نے انے کو بھی دے پائے لے پہ پھر آؤں وہ جڑا سجا کھا نا اس اتوں ہاتھ کھتے اتو انیا کو ویکھنا بس اس ہاتھ کھتے تے حلوا چایا سوں تے منہ وچ پایا سوں تے کھاونا شروع کیتا سوں انیا کان چاہے اسا کیا بھائی ماما دینا کیا گالے آ مدینہ اسا کیا بندے چار ہیں چبا کے پنج بندے چار چبا کے پنج اے انا میں مسلمان ساتھ رکھی والے حافظ ان ساتھ انے کے ہوں شیر سنائی چا توجہ ہے نا آ میں سنا وا اے قرآن کیا ہے یہ دی اصل کیا ہے یہ دی حقیقت کیا ہے دل ٹھر ونجی یہ دعا ہو جی دے جی میں مومن مومن نو دیندا ہے نہیں تو جی میں تیری مرضی ممبر تے اعلان کر کے پیا دا لوگوں جس کو قرآن کے لوگو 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 سن سکتے ہو لوگو لوگو جوش وچ میں چڑھ تک خجیاں تے گیا انشاءاللہ پوری ہو بن جائے دعا کرو چاہ لوگوں
ਇਹ ਨਿਭਾਉਣਾ ਬੜਾ ਔਖਾ ਹੈ, ਇਹ ਹੁਸੈਨ ਦੇ ਘਰਾਂ ਵਿੱਚ ਮੈਂ ਕੀ ਆ ਇਹ ਮੈਂ ਵੀ ਜਾਣਦਾ ਤੇ ਤੁਹਾਨੂੰ ਵੀ ਪਤਾ ਹੈ ਔਖਾ ਹੈ, ਲੇਕਿਨ ਅਲੀ ਕਿਹਨੂੰ ਆਦਿ ਜਿਹੜਾ ਔਖੇ ਨੂੰ ਸੌਖਾ ਕਰ ਦਿੰਦਾ ਹੈ। ਇਹ ਮੌਨਾ ਲੈ ਲੋਗੋ ਖੁਸ਼ ਬੈਠੇ ਹੋ ਬਸ ਜਲਦੀ ਜਲਦੀ ਇੱਕ ਹੁਕਮ ਹੈ ਬਾਈ ਅਮਜਦ ਦਾ ਉਹਦੇ ਭਾਈਆਂ ਦਾ ਉਹ ਨਾਥ ਸ਼ਰੀਫ ਵਾਸਤੇ, ਕਿਉਂਕਿ ਜਿਵੇਂ ਭਾਈ ਸਾਜਿਦ ਦੀ ਪਹਿਚਾਣ ਹੈ ਫੌਕਾ ਲਾ ਕਸੀਦਾ ਉਹ ਇਸ ਜਿਹਾ ਕੋਈ ਨਹੀਂ ਪੜ੍ਹਦਾ ਅਤੇ ਨਾਥ ਵਤ ਮੈਂ ਆਪ ਪੜ੍ਹਦਾ, ਠੀਕ ਹੈ ਜੀ ਸੁਣਾ ਲਵਾਂ ਬੋਲੋ ਯਾਰ ਹੈ ਮਦੀਨੇ ਵਾਲਾ ਅਦਲ ਕਰੇ ਤੇ ਤਰ ਤਰ ਕੰਬਨ ਉੱਚੀ ਆਸ਼ਾਨਾ ਵਾਲੇ ਹੋ ਬੋਲੋ ਯਾਰ ਫਜ਼ਲ ਕਰੇ ਤੇ ਬਖਸ਼ ਜਾਵਨੋ ਮੈਂ ਵਰਗੇ ਕਾਲੇ ਹੋ ਥੱਕ ਗਏ ਹੋ ਇੱਥੇ ਖਤਮ, ਨਾ ਮੌਲਵੀ ਟੱਪਦਾ ਹੈ ਨਾ ਨਾਥ ਖਾਨ ਟੱਪਦਾ ਹੈ, ਅੱਗੇ ਸੱਪ ਲੜਦੇ ਬਚੜੇ ਮਰਦੇ ਅਗਲੀ ਗੱਲ ਹੀ ਕਰਨ, ਜਿਹੜਾ ਨਾ ਮੰਨੇ ਉਹਦਾ ਪਿਓ ਕੋਲ ਨਹੀਂ। ਕਲਾਮ ਸਖੀ ਸੁਲਤਾਨ ਬਾਬੂ ਦਾ ਫਕੀਰ ਕੇ ਯਾਦ ਆ ਜੰਨਤ ਐਸੇ ਨਾ ਜੰਨਤ ਐਸੇ ਨਾ ਐਸ਼ ਕਰੇ ਸਨਿਓ ਇਲਾ ਲੁਮਵਤ ਵਾਲੇ ਹੋ ਫੈਸਲਾ ਸੁਲਤਾਨ ਬਾਬੂ ਦਾ ਬੇਨ ਹੋ ਬਗੈਦਲ ਜੰਨਾ ਤੂੰ ਨਹੀਂ ਮਿਲਣੀ ਕਿਆ ਸਹੁਰੇ ਕਿਆ ਸਾਲੇ ਅੱਲਾ ਜੰਨਾ ਜਾ ਦੇਵੇ ਲੰਘੀਆਂ ਮਰਹੂਮਾਂ ਨੂੰ, ਇਹ ਉਹਨਾਂ ਦਾ ਇਸ਼ਾਰਾ। ਹਰ ਕੋਈ ਨਾ ਕੋਈ ਬੰਦਾ ਆਪਣੀ ਯਾਦਗਾਰ ਛੋੜ ਗਈ ਹੈ। ਇੱਕ ਹੋਰ ਸ਼ੇਰ ਬਸ ਬਾਈ ਪੜ੍ਹਨਾ ਪਿੱਛੇ ਇੱਕ ਦੋ ਬੰਦੇ ਦੁਆ ਸੁਣਾਵਾਂ। ਕਲਾਮ ਸੁਲਤਾਨ ਬਾਬਾ ਦਾ ਪੱਪੂ ਸ਼ਾਹ
ਜਿਨ੍ਹਾਂ ਨੂੰ ਅਲੀ ਸਮਝ ਨਹੀਂ ਆਇਆ ਉਹਨਾਂ ਨੂੰ ਸੁਲਤਾਨ ਬਾਹੂ ਕਿਵੇਂ ਸਮਝ ਆਇਆ? ਮੰਨਿਆ ਯਸਾਂ ਸਮਝਿਆ ਯਸਾਂ ਪਰਦਾ ਫਰੀਦ ਕਹਿ ਮਜਮਾ ਚੋਟੀਆਂ ਦਾ ਪਾਕਿਸਤਾਨ ਇਕੱਠਾ ਗੱਲ ਦੁਖੀ ਹੈ ਲਫਜ਼ ਹਿੱਕੇ ਤਸਰੀਆਂ ਮੈਂ ਕੋਈ ਨਹੀਂ ਕਰੀਆਂ ਪਰਚੇ ਆਉਂਦੇ ਗੱਲ ਸੁਲਤਾਨ ਬਾਹੂ ਕਰੇ ਪਰਚਾ ਫਰੀਦ ਕਾ ਝੱਲੇ ਸਮਝਣਾ ਆਪ ਹੀ ਨੇ ਬਾਈ ਫਕੀਰ ਕੇ ਯਾਦ ਹੈ ਕਈ ਜਾਗਨੋ ਕਈ ਜਾਗ ਨ ਜਾਣੇ ਤੁਹਾਨੂੰ ਹੁਸੈਨ ਦਾ ਵਾਸਤਾ ਹੈ ਯਾਰ ਕੁਛ ਤਾਂ ਮੇਰਾ ਦਿਲ ਨਹੀਂ ਠਹਿਰ ਮੈਂ ਖੱਜੀ ਤੇ ਚੜਿਆ ਗੱਲ ਬੁਢੜਾ ਬੰਦਾ ਹੈਲਪ ਕਰੋ ਥੋੜ੍ਹੀ ਜਿਹੀ ਮੇਰੀ ਜਾਗਣਾ ਕੋਈ ਜ਼ੋਰ ਮੈਂ ਪਰ ਤਾਂ ਨਹੀਂ ਕੋਈ ਕਿਵੇਂ ਜਾ ਗਿਆ ਤੇ ਕਿੱਥੇ ਜਾ ਗਿਆ ਤੇ ਭੈੜਾ ਜਾ ਗਿਆ ਹਯਾਤੀ ਉਹ ਵੀ ਕਈ ਜਾਗਦੇ ਆਈ ਹੋ ਸੁੱਤੇ ਕਈ ਜਾਗਦੇ ਆਈ ਸੁੱਤੇ ਉੱਡਿਆ ਭਾਵੇਂ ਕਈ ਜਾਗਦੇ ਆਈ ਸੁੱਤੇ ਹੋ ਲਫ਼ਜ਼ ਹਿੱਕੇ ਫਕੀਰ ਕੇ ਯਾਦ ਹੈ ਕੀ ਹੋਇਆ ਕੀ ਹੋਇਆ ਜੇ ਉੱਲੂ ਜਾਗੇ ਬੋਲ ਪਾਓ ਯਾਰ ਅਸ਼ਾਲਾ ਬਛੜੇ ਜਿਵਨੇ ਹੋ ਯਾਰ ਕੀ ਹੋਇਆ ਹੋਇਆ ਕੀ ਹੋਇਆ ਜੇ ਉੱਲੂ ਜਾਗੇ ਇੱਕ ਨਾਰਾ ਨੂੰ ਮਾਰਿਆ ਦੁਆ ਤੱਲੀ ਨਾਲ ਤੇ ਕੀ ਬੈਠਾ ਕੋਈ ਨਾ ਹੋਵੇ ਸਾਰਾ ਜਗ ਕੋਈ ਨਾ ਹੋਵੇ ਰਾਨੂ ਕਾ
ಬಿಸ್ಮಿಲ್ಲಾ. ಸುಭಾ ಶಾಲಾ ತುಸಾ ಜಿಯೋ ಮಲಾಂಗ ರಾಜಿ ರೇ ಅರಮಾನಿ ಸಗಲ್ದ ಕಲಮಾ ಪಾಡ ಕೇ ಕುಟ್ಟಣೆ ಬತೂಲ್ ದೇ ಪುತ್ರ ಅಜ ಜಾ ರಾ ಜೇ ಹಜ್ ಕೋಈ ತಾ ಸುನ್ನಿ ಬೈಠೇ ಉಸೇ ಸುನಿಯೋ ಏ ಕುರಾನ್ ಹೀ ಮೇರೇ ಸಿರ ತೇ ರಖ 50 ಸಾಲ ದಾ ನೌಕರ ಹಾಂ ಬਤੂਲ ਦੇ ਪੁੱਤਰਾਂ ਦਾ ਕਿਆ ਬਾਤ ਹੈ ਓ ਸੁਨਿਆ ਵਸਾ ਕੋ ਕਮਲੀਆਂ ਮੰਗਵਾ ਕਿਤਾਬਾਂ ਕਰ ਮੁਤਾਲਿਆ ਪੜ ਤਾਰੀਖ ਪੁੱਛ ਉਲਮਾ ਤੂੰ ਏ ਕੁਰਾਨ ਹੀ ਤੇ ਮੈਨੂੰ ਤੇਰੇ ਕਲਮੇ ਨਬੀ ਦੀ ਕਸਮ ਹੈ ਗਲਤ ਆਖਾ ਮੇਰੀ ਨਬੀ ਸ਼ਫਾਤ ਨਾ ਕਰੇ ਮੈਨੂੰ ਕਬਰ ਜਾਹ ਨਾ ਦੇਵੇ ਮੰਗਵਾ ਕਿਤਾਬਾਂ ਇੱਕ ਨਹੀਂ ਕਰਬਲਾ ਚ ਦੋ ਨਹੀਂ ਕਰਬਲਾ ਚ ਸੌ ਨਹੀਂ 18,000 ਕਾਰੀਆਂ ਜਿੰਨਾ ਫਤਵਾ ਦਿੱਤਾ ਹੈ ਲੁੱਟ ਲਓ ਬੁਰਕਾ ਅਲੀ ਦੀਦੀ ਅਮਜਦ ਕਿੱਥੇ ਅਮਜਦ ਖਲੂਸ ਨਾਲ ਫੁੜੀ ਵਿਚਾਈਏ ਸ਼ਾਲਾ ਪੁੱਤਰ ਜੀ ਮਿਲੇ ਓ ਸ਼ਾਲਾ ਬਚੜੇ ਜੀ ਮਿਲੇ 18,000 ਹਾਫਿਜ਼ ਕੁਰਾਨ ਜੈ ਲਿਖ ਦਿੱਤਾ ਹੈ ਹੁਸੈਨ ਦਾ ਕਤਲ ਜੈ ਇੱਕ ਬਹਿਨੋ ਵਾਦੇ ਆਏ ਨੇ ਜਲਦੀ ਮਾਰੋ ਨਮਾਜ਼ ਕਜ਼ਾ ਪਯੂ ਜਵਾਨਾ ਰੁਨੇ ਕਰੋ ਜਵਾਨਾ ਪੁਰਸ਼ਾ ਦਿੱਤਾ ਕਰੋ ਹੈ ਇੰਤਜ਼ਾਰ ਮੈਂ ਕਦੇ ਨਹੀਂ ਕਰਾਈ ਮੇਰੀ 50 ਸਾਲਾ ਜ਼ਿੰਦਗੀ ਵਿੱਚ ਮੈਂ ਲੰਬੇ ਮਸਾਇਬ ਨਹੀਂ ਪੜ੍ਹ ਸਕਦਾ ਮੇਰੀ ਪੂਰੀ ਜ਼ਿੰਦਗੀ ਵਿੱਚ ਮੈਂ 2-3 ਬਾਅਦ ਔਖਾ ਪੜਿਆ ਜੇ ਪਿੰਡੀ ਬੈਠੇ ਹੋ ਤੇ ਬੰਦ ਸੁਣਾਈ ਚ ਹੱਥ ਵੱਧੀ ਖਲੋ ਬੰਦ ਸੁਣਾਈ ਚ ਪਿੰਨੇ ਜ਼ਰੂਰ ਇੱਕ ਵਾਰੀ ਸ਼ਾਮ ਵਾਲੇ ਪਾਸੇ ਮੂੰਹ ਕਰ ਨਾ ਤੇ ਫਿਰ ਨਾ ਮੁਸਾਫਰ ਹੈ ਸ਼ਾਮ ਤੋਂ ਜ਼ਿੰਦਾਨ ਦੇ ਦਰ ਤੇ ਜ਼ਿੰਦਾਨ ਦੇ ਦਰ ਤੇ ਕਿੰਨੇ ਜ਼ਰੂਰ ਯਾ ਪਾਕ ਸੈਯਦਾ ਜ਼ਿੰਦਾਨ ਦੇ ਦਰ ਤੇ ਉਹ ਵੱਦਾ ਰਾਤ ਰੋ ਕੇ ਰਿਆ ਦਾ ਪੀਰ ਸੱਜਾ ਸ਼ਾਲਾ ਵਸੋ ਦਾ ਸੋਹਣਾ ਇਸਤਕਬਾਲ ਕੀਤਾ ਸੋਹਣਾ ਇਸਤਕਬਾਲ ਕੀਤਾ ਮਾਰ ਪੈਣ ਗਏ ਪਰਦੇਸ ਦੇ ਵਿੱਚ ਹੱਥ ਬੱਤੀ ਖਲੋ ਹੱਥ ਬੱਤੀ ਖਲੋ ਪਿਆ ਮੰਗਦਾ ਹਾਂ ਇਮਦਾਦ ਪਿਆ ਮੰਗਦਾ ਹਾਂ ਇਮਦਾਦ ਮਾਰੂ ਭੈਣ ਗਈਏ ਪਰਦੇਸ ਦੇ ਵਿੱਚ ਪਿਆ ਮੰਗਦਾ ਹਾਂ ਇਮਦਾਦ ਸ਼ਾਮ ਇਕੱਠੇ ਹੋ ਗਏ ਸ਼ਾਮ ਇਕੱਠੇ ਹੋ ਗਏ ਕੈਦੀ ਕੇ ਮੰਗਦਾ ਹੈ ਗੁਸਲ ਵਾਸਤੇ ਪਾਣੀ ਮੰਗਦਾ ਸ਼ਾਲਾ ਮੈਂ ਸਮਝਾ ਲਈ ਗੁਸਲ ਵਾਸਤੇ ਪਾਣੀ ਮੰਗਦਾ ਇਮਾਮ ਫਰਮਾਇਦਾ ਨਹੀਂ ਕਫਨ ਮੰਗਦਾ ਇਮਾਮ ਫਰਮਾਇਦਾ ਨਹੀਂ ਖੱਟੀ ਖਟਾਏ ਕਬਰ ਮੰਗਦਾ ਇਮਾਮ ਫਰਮਾਇਦਾ ਨਹੀਂ ਜਨਾਜ਼ਾ ਚਵਾਵੀ ਹੈ ਇਮਾਮ ਫਰਮਾਇਦਾ ਨਹੀਂ ਸ਼ਾਮੀ ਹੈਰਾਨ ਹੋ ਗਏ ਆਦਨ ਕੈਦੀ ਮੰਗਦਾ ਇਮਦਾਦ ਹੈ ਅਸਾਂ ਇਮਦਾਦ ਕਰੇਂਦੇ ਹੈ ਮਗਰ ਨਾ ਪਾਣੀ ਮੰਗਦਾ ਨਾ ਕਫਨ ਮੰਗਦਾ
ਨਾ ਕਬਰ ਮੰਗਦਾ ਹੈ ਨਾ ਜਨਾਜ਼ਾ ਚਵਾਂਦਾ ਹੈ ਬਸ ਇਮਦਾਦ ਕਿਹੜੀ ਮੰਗਦਾ ਹੈ ਸ਼ਾਲਾ ਸਮਝ ਆਵਣੀ ਕਿਹੜੀ ਇਮਦਾਦ ਮੰਗਦਾ ਹੈ ਇਮਾਮ ਰੋ ਕੇ ਫਰਮਾਉਂਦੇ ਨੇ ਇਹੋ ਮੰਗਦਾ ਮੈਂ ਚਾਹੁਣਾ ਮਈਆ ਮਈਆ ਤੂੰ ਮਾਸੂਮਾ ਸਦਕਾ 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 ਮੈਂ ਚਾਹੁਣ ਮਈਆ ਤੂੰ ਮਾਸੂਮਾ ਦਾ ਕਰੋ ਢੇਰ ਪੜ ਗਈਆਂ ਵੀਰਾਂ ਮੈਂ ਤੂੰ ਵੀ ਮਾਫੀ ਮੰਗਦਾ ਭਾਈ ਆਦਾ ਮੁਸਲਮਾਨਾ ਤੂੰ ਮੰਗੀ ਕਿਹੜੀ ਸ਼ਾਇਸ ਹੈ ਇਮਦਾਦ ਅਨੋਖੀ ਇਮਦਾਦ ਨਹੀਂ ਮੈਂ ਚਾਹੁਣਾ ਮਈਆ ਤੂੰ ਮਾਸੂਮਾ ਦੋ ਮਿੰਟ ਮੈਂ ਉਹ ਪੜਦਾ ਬੁੱਢੜਾ ਬੰਦਾ ਥੱਕ ਪੀਆ ਜਿਹੜੇ ਸੱਯਦ ਬੈਠੇ ਹੋ ਸਦਕਾ ਪਾਕ ਮਾਸੂਮਾ ਦਾ ਮੈਨੂੰ ਮਾਫੀ ਦੀ ਵੀ ਹੈ ਉਮਤੀ ਆ ਔਲਾਦ ਦੇ ਬਤੂਲੇ ਹੱਥ ਬੰਦਾ ਹੱਥ ਬੰਨ ਕੇ ਸਵਾਲ ਕਰੇ ਸਾਂ ਜਵਾਨ ਬੈਠੇ ਹੋ 50 ਸਾਲ ਦਾ ਨੌਕਰ ਹਾਂ ਕਈ ਦਫ਼ਾ ਦਾ ਜ਼ਵਾਰ ਹਾਂ ਦਾੜੀ ਲੱਥੀ ਵੀ ਮਿੰਬਰ ਤੇ ਚਿੱਟੀ ਵੀ ਮਿੰਬਰ ਤੇ ਹੋ ਗਈ ਚੌਖੀ ਮੇਰੀ ਜ਼ਿੰਦਗੀ ਬਚ ਗਈ ਆਖਰੀ ਦੌਰ ਹੱਥ ਬੱਧੀ ਖਲੋਤਾ ਆਪਣੀ ਕੌਮ ਦੇ ਜਵਾਨਾਂ ਤੇ ਝੋਲੀ ਚਾ ਕੇ ਪੀਂਦਾ ਨੌਜਵਾਨ ਮੈਨੂੰ ਖਾਲੀ ਨਾ ਬੁਲਾਏ ਦੌਲਤ ਨਹੀਂ ਮੰਗਦਾ ਕੋਈ ਸ਼ਾਇ ਨਹੀਂ ਮੰਗਦਾ ਮੰਗਦਾ ਹੀ ਹੋਵਾਂ ਜੇ ਹੁਸੈਨ ਨੂੰ ਮੰਨਦਾ ਜੇ ਅਲੀ ਦੀ ਧੀ ਦੀ ਚਾਦਰ ਨੂੰ ਰੋਣਾ ਤੇ ਸ਼ਰਾਬ ਫੁੱਲ ਕੇ ਵੇਖੇ ਹੀ ਨਹੀਂ ਭੁੱਲ ਕੇ ਹੀ ਨਾ ਵੇਖੇ ਸ਼ਾਬਾਸ਼ ਇਹੋ ਮੰਗਦਾ ਭੁੱਲ ਕੇ ਨਾ ਵੇਖੇ ਮੈਂ ਸ਼ਾਹ ਜੀ ਸੋਚ ਸਮਝ ਕੇ ਬਾਤ ਕਰਦਾ ਮੇਰਾ ਹੁਸੈਨ ਦਾ ਅਜ਼ਾਦਾਰ ਸ਼ਰਾਬੀ ਨਹੀਂ ਆਉਂਦਾ ਮੈਂ ਤਾਂ ਕਿਹਾ ਭੁੱਲ ਕੇ ਹੀ ਨਾ ਵੇਖੇ ਕਿਉਂ ਤੇਰਾ ਚੌਥਾ ਇਮਾਮ ਫਰਮਾਇਦਾ ਹੈ ਇਸੇ ਸ਼ਰਾਬ ਮੈਨੂੰ ਉਜਾੜਿਆ ਮੈਂ ਭੈਣ ਦੇ ਗੁਸਲ ਵਾਸਤੇ 3 ਘੰਟੇ ਪਾਣੀ ਮੰਗਦਾ ਰਿਹਾ ਇਹ ਮਲਾਉਣ ਸ਼ਰਾਬ ਪੀਂਦਾ ਮੈਂ ਆਦਾ ਰਿਹਾ ਮੇਰੀ ਭੈਣ ਮਰ ਗਈ ਹੈ ਆਦਾ ਕੈਦੀ ਕੇ ਮੰਗਦਾ ਹੈ ਮੈਂ ਇਮਾਮ ਫਰਮਾਇਆ ਪਾਣੀ ਦੇ ਤੇਰਾ ਪਾਣੀ ਨਹੀਂ ਮੰਗਦਾ ਜਿਹੜਾ ਮੇਰਾ ਹੱਕ ਹੈ ਨਾ ਜਿਹੜਾ ਅਸਾਂ ਰੋਜ਼ ਪੀਂਦੇ ਹਾਂ ਅਤੇ ਮੇਰੇ ਬੱਚੇ ਪੀਂਦੇ ਉਹਨਾਂ ਪਾਣੀਆਂ ਨੂੰ ਇਕੱਠਾ ਕਰ ਹਫ਼ਤੇ ਦਾ ਇਕੱਠਾ ਪਾਣੀ ਦੇ ਜੋ ਮੈਨੂੰ ਭੈਣ ਦਾ ਹੁਕਮ ਹੈ ਮੇਰੇ ਪਿਓ ਦੇ ਕਾਤਿਲ ਨੂੰ ਨਾ ਪਾਣੀ ਮੰਗੇ ਨਾ ਕਫਨ ਮੰਗੇ ਹਫ਼ਤੇ ਦਾ ਪਾਣੀ ਲਈ ਐਸ
ہفتے دا پانی لے کے زندہ نچایا اما پانی لایا یا سید میں معاف کریں میں غسل کفن کی میں پڑھا حسین دی معصومہ دی دا علی دیا پاک دیا چنڈ چ انتظام کیتا ہے پردہ تطہیر بنایا ہے مولا سجاد گلی چ انتظار کیتا ہے ہن سر چاہو نا چار سال دی معصومہ ہے غسل تے چوکھا ٹائم لگا اسی کیوں میرے بچے ہو او جوان ہو ادھا گھنٹہ 40 منٹ میں قرآن دی قسم جدن کافی دیر گزری ہے گلی چ میرے آقا دی کوک نکلی ہے اما دیر کیوں لائی ہے بی بی آدھی دعا مانگو شالا ماں مارو بندی شالا میں سمجھا لوا سجاد غسل دا پوچھدا تو سم موت منگ دے ہو اما موت کیوں منگ دی ہے بی بی آدھی سجاد موت